ਜਿਹੜੀ ਇਹਨਾਂ ਦੀ ਭਾਬੀ ਹੈ ਵੀਰਬਖਸ਼, ਉਸਨੇ ਅਦਾਲਤ ਦੇ ਵਿੱਚ ਦਾਅਵਾ ਪਾਇਆ ਸੀ, ਇਸਤਗਾਸਾ ਪਾਇਆ ਸੀਗਾ ਵੀ ਮੈਨੂੰ ਇਹਨਾਂ ਨੇ ਕੁੱਟ ਮਾਰ ਕੇ ਘਰੋਂ ਭਜਾਤਾ ਅਤੇ ਨਾਲ ਤਾਨੇ ਬਾਨੇ ਮਾਰਦੇ ਸੀ ਵੀ ਦਹੇਜ ਘੱਟ ਦਿੱਤਾ, ਨਾਲ ਜਦੋਂ ਬੇਟੀ ਹੋਈ ਤਾਂ ਉਦੋਂ ਇਹਨਾਂ ਨੇ ਹੋਰ ਜ਼ਿਆਦਾ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ, ਫਿਰ ਇਹਨੂੰ ਰੋਟੀ ਪਾਣੀ ਵੀ ਨਹੀਂ ਦਿੰਦੇ ਸੀਗੇ। ਅਤੇ ਉਸ ਦੁੱਖ ਦੇ ਮਾਰੀ ਇਹਨੇ ਅਦਾਲਤ ਦੇ ਵਿੱਚ ਇਨਸਾਫ਼ ਵਾਸਤੇ ਐਪਲੀਕੇਸ਼ਨ ਲਾਈ ਸੀ, ਇਸਤਗਾਸਾ ਪਾਇਆ ਸੀ। ਫਸਟ ਆਫ ਆਲ ਇਹਨੇ ਪੁਲਿਸ ਨੂੰ ਐਪਲੀਕੇਸ਼ਨ ਮੂਵ ਕੀਤੀ ਸੀ, ਉੱਥੇ ਜਦੋਂ ਨਹੀਂ ਕੋਈ ਕਾਰਵਾਈ ਹੋਈ ਫਿਰ ਏ ਸੀ ਜਨ ਸਾਹਿਬ ਦੀ ਕੋਰਟ 'ਚ ਇਹਨੇ ਕੰਪਲੇਂਟ ਦਾਇਰ ਕੀਤੀ ਸੀ। ਅਤੇ ਅੱਜ ਕੀ ਹੋਇਆ ਜੀ? ਅੱਜ ਕੀ ਅੱਜ ਦਾ ਇਹਨਾਂ ਨੇ ਸੁਲਤਾਨਾ ਨੂਰਾ ਅਤੇ ਉਹਨਾਂ ਦੇ ਪਰਿਵਾਰ ਨੇ ਜਿਹੜੀ ਐਂਟੀਸਪੇਟਰੀ ਬੇਲ ਲੈ ਲਈ ਸੀ, ਉਸ 'ਤੇ ਉਹਨਾਂ ਨੇ ਅੱਜ ਸੀ ਜਨ ਸਾਹਿਬ ਦੀ ਕੋਰਟ 'ਚ ਸਲੰਡਰ ਕਰਕੇ ਆਪਣੀਆਂ ਬੇਲਾਂ ਭਰੀਆਂ।